बिस्मिल्लाहिर्रहमानिर्रहीम, अस्सलाम अलैकुम। परवरदिगार दी रहमत बरकतां दे नेमतां दे नाल अज दी वीडियो दा आगाज करने आ जी। मैं आया ससुराल ते इत्थे दूसरी वीडियो जिहड़ी ना हुण मैं स्टार्ट कीती है। इत्थे सिग्नल दी बहुत ज्यादा प्रॉब्लम है, बिल्कुल आंदे ही कोई नहीं सिग्नल। ते मैं हुण कोशिश करदा पिया वेखना छत उत्ते चढ़ के ना कि सिग्नल आंदे ने कि नहीं आंदे, क्योंकि इधर इस घर च ना जे वेड़ा है ना साडे तरह, ते इस वजह तू इधर सिग्नल ना थोड़े बहुत आन लग पैंदे ने। लेकिन उधर घर पिछे उधर मैं तुहानूं जाके विखाना, उधर तो बिल्कुल ही जरा ना सिग्नल नहीं आता। हूँ मैं इधर छत से उत्ते चढ़ के वेखना अगर सिग्नल की प्रॉब्लम है, सिग्नल की स्ट्रेंथ है। अगर सिग्नल ठीक आ रहा है, वीडियो अपलोड होती हुई तो मैं इतने करना, वरना फिर मैं पिंडू बाहर निकल के ना किसी उच्ची नीवी थान से जाके ना सिग्नल वेखने पैने ने, फिर जाके सिग्नल जड़े ना आने। काफ़ी कोशिश की है, लेकिन इतने जड़े ना केबिया च ही सिग्नल जड़े ना वो आ रहे हैं। 4G आते पे ने, लेकिन केबी च आते पे ने। केबी के वीडियो जी है ना तकरीबन 6 घंटे भी अपलोड नहीं होनी। इस वजह तू मैनू हुण बाहर ही निकलना पैना, और बाहर निकल के जाके वीडियो जी सब तो पहले अपलोड करने हैं, और उस तो बाद फिर बाकी दी चीज़ा नहीं, क्योंकि वीडियो जरूर अपलोड करनी होंगी है। सब तो पहला काम तो यही होंगे। अज मेरी तकरीबन अद्धा पौना घंटा वीडियो जी है ना पहले ही लेट हो गई है, तो मजीद लेट हो जाए मैं नहीं चाहता। इस वजह तू पहले जरा ना एक मैंने जो नाल लगा ना कि जरा ना रोटी खाने, रोटी वेखने की पकया। मैं तुम्हें अगर विखाया तो 2 डिशा ने विखाइया ने, नाल कुछ होर भी होएगा, वो भी फिर जो सामने आएगी ना उस टाइम सानू फिर मतलब सारा कुछ नजर आ जाएगा। तो मैं तकरीबन ना 1.5 घंटा ला के वीडियो जी ना बाहर खलो के अपलोड की थी। तो हूँ तबीयत जी ना काफ़ी ज़्यादा खराब हुई खड़ी, तो मैं कहूँ हूँ मैं ना लैंना ना के ना, तो फिर रोटी खावे। खाना भी तैयार हो गया जी, और मैं भी तैयार हो गया। कट्टे का गोश्त, आलू लाल जड़ा ना जी, जरदा जड़ा ना पक्का हुआ है, और तंदूर दी रोटियां। ते बहुत ही मतलब ना मजेदार सालन जड़ा ना लगता पे वेख्या होया था। बाकी खा के चेक करने हैं भी किस तरह का पक्या, जे अगर सही ना पक्या हुआ तो अपने घर आप उलामा भी देख सकते हैं। खाना जड़ा ना जी हो गया मुकम्मल, तो हूँ उस तो बाद कोल्ड ड्रिंक। ऐसा जड़ी है ना जी, ये मस्त माहौल है, इन्दा कोई सुर पता कोई नहीं है किधर जाती थी किधर नहीं जाती। किधर आई हूं किधर गई हुई आई बच्चे ने सारा देखे आ जाए, उन्हें रोटी भी उदू ही खा ली है, ते बाकी हूं अपेड आई है। वैसे बोतल दे ते बोतल पींदी भी, वरना कोई फिक्र नहीं आई है ना। चलिए हूं घर है, पर सुन ही जाना पीछे दादा जड़ा ना उन्हें टंबा लेके आ जाना अपने मगर। जड़ी है ना वो इत्थे भी आराम कोई नहीं, इन्हू कपड़े जड़े ना इत्थे दो के सुबह थकी पे है। ਜੀ ਮੇਰੇ ਪੇਕਿਆਂ ਦੇ ਕੱਪੜੇ ਨਹੀਂ ਨੇ, ਉਹਨਾਂ ਤੇ ਮੈਨੂੰ ਸਵੇਰ ਦਾ ਕੋਈ ਜਿਹੜਾ ਸਵਾਲ ਹੈ ਉਹਦੇ ਨਹੀਂ ਗਤੇ ਹੀ ਨੰਦੇ ਕੱਪੜੇ ਜਿਹੜੇ ਬਣਾਉਂਦੇ ਸੀ। ਅਸੀਂ ਤੁਹਾਨੂੰ ਆਖਿਆ ਨੇ ਇਤਨੇ ਲਾਇਆ ਨਾਲ, ਇਹਨੇ ਕੱਲ੍ਹ ਜਿਹੜੇ ਸਾਰੇ ਉਤਾਰੇ ਨੇ ਉਹ ਮੈਂ ਲੈ ਕੇ ਆਈ ਹਾਂ, ਮੈਂ ਚਲੋ ਉੱਥੇ ਥੋੜ੍ਹਾ ਜਿਹਾ ਪਰਸੋਂ ਨੇ ਲਾਣੇ ਵਾਲੀ ਘਰ ਪਏ ਨੇ, ਹਰੀ ਸਵੇਰ ਨੇ ਘਰ ਜਾ ਕੇ ਫਿਰ ਬਿਟਾਉਣੇ ਨੇ, ਮੈਨੂੰ ਡਬਲ ਧੋਣੇ ਪੈਣਾ ਤੁਹਾਨੂੰ ਪਤਾ ਹੈ। ਮੈਂ ਕਿਹਾ ਮੈਂ ਅੱਜ ਦੇ ਇੱਥੇ ਧੋ ਲਵਾਂ ਤੇ ਕੱਲ੍ਹ ਦੇ ਘਰ ਦੇ ਤੁਸ। ਬੜੇ ਸਿਆਣੇ ਹੋ ਗਏ ਵੈਸੇ, ਅੱਲਾ ਕਰੇ ਇਸੇ ਤਰ੍ਹਾਂ ਨਾ ਮੈਂ। ਹਾਂਜੀ ਇਨਸ਼ਾਅੱਲਾ ਠੀਕ ਹੈ ਨਾ। ਹਾਂ बेगम नाल हसदा पिया सी कि तैनू इत्थे भी आराम कोई नहीं, उहनू वाकई ही उह वी ना मेरे वाली तबीयत है। अगर वो कोई काम शाम ना ना करे, घंटा 2 घंटे कोई काम ना करे, तो उहदी तबीयत जिहड़ी है ना वो भी फिर बोर होने लग पैंदी है। वो इस वजह तू कोई ना कोई अपनी एक्टिविटी जिहड़ी है ना फिर वो लभ ही लैंदी है। तो मेरा यह मसला बनया कि मैं सुबह नाश्ता किया, रात नू तकरीबन ना लाइट ने काफ़ी ज़्यादा तंग किया, इस वजह तू रात नू नींदर जिहड़ी ना ठीक तरह आई नहीं सी। तो सुबह फिर जो ना नाश्ता किया, नाश्ते तो बाद थोड़ी देर बैठे गपशप करते रहे, और उस तो बाद फिर मैं सौ गया। फिर मैं उठा वहाँ तकरीबन 11-12 बजे। तो इतने भी हूँ इस तरह ही होया कि नाश्ता रोटी खाधी ना दोपहर में, भाई व्डा सी ना, तो बाबी ने रोटी पकई थी साड़ी, तो वह फिर खाधी।
ਉਹ ਖਾ ਕੇ ਨਾ ਤੇ ਇਹ ਤੇ ਉੱਠ ਕੇ ਬਾਹਰ ਨਿਕਲ ਆਇਆ ਤੇ ਮੈਂ ਉੱਥੇ ਹੀ 2 ਮਿੰਟ ਜਿਹੜਾ ਨਾ ਲੰਮਾ ਪਿਆ ਮੈਂ ਕਿਹਾ ਚਲੋ ਥੋੜੀ ਜਿਹੀ ਸੁਸਤਾ ਕੇ ਨਾ ਤੇ ਫਿਰ ਉੱਠਨੇ ਆ ਲੇਕਿਨ ਫਿਰ ਜਿਹੜਾ ਨਾ ਹੋਇਆ ਇਸ ਤਰ੍ਹਾਂ ਕਿ ਮੈਂ ਸੁੱਤਾ ਰਿਹਾ ਕਾਫੀ ਦੇਰ ਉਠਾਇਆ ਕਿਸੇ ਨੇ ਕੋਈ ਨਹੀਂ ਤੇ ਹੁਣ ਤਕਰੀਬਨ ਸ਼ਾਮ ਤੋਂ ਥੋੜੀ ਦੇਰ ਪਹਿਲੇ ਉੱਠਿਆ ਤੇ ਹੁਣ ਫਿਰ ਖਾਣਾ ਖਾਣਾ ਤੇ ਖਾਣਾ ਖਾਣ ਤੋਂ ਬਾਅਦ ਤੇ ਫਿਰ ਹੈ ਨਾ ਜੀ ਸੌਣ ਦਾ ਹੀ ਟਾਈਮ ਹੈ ਮਤਲਬ ਰਾਤ ਹੋ ਜਾਣੀ ਹੈ ਤੇ ਨੀਂਦਰ ਵੈਸੇ ਅੱਛੀ ਤਰੀਕੇ ਨਾਲ ਪੂਰੀ ਹੋਏਗੀ ਪਿੰਡ ਜਿਹੜਾ ਨੇ ਜੀ ਮੇਰੇ ਸੁਸਰਾਲ ਪਿੰਡ ਮੇਰਪੁਰ ਤੇ ਇੱਧਰ ਦਰਿਆ ਵਾ ਦਰਿਆ ਤੋਂ ਜਿੰਨਾ ਸਫ਼ਰ ਇੱਧਰ ਹੈ ਨਾ ਪਿੰਡ ਉਨਾ ਹੀ ਦੂਸਰਾ ਮੇਰਾ ਪਿੰਡ ਜਿਹੜਾ ਨਾ ਉਹ ਦਰਿਆ ਤੋਂ ਪਰਾਂ ਵਾ ਤੇ ਲੇਕਿਨ ਸਾਨੂੰ ਰਸਤਾ ਜਿਹੜਾ ਨਾ ਉਹ ਇਹ ਵਾਲਾ ਨਹੀਂ ਮਤਲਬ ਲੱਗਦਾ ਇਹ ਪਹਿਲੇ ਲੱਗਦਾ ਹੁੰਦਾ ਸੀ ਜਦੋਂ ਉੱਧਰ ਪੁੱਲ ਨਹੀਂ ਸੀ ਬਣਿਆ ਹੋਇਆ ਉਦੋਂ ਅਸੀਂ ਇਸੇ ਰਸਤੇ 'ਤੇ ਆਉਂਦੇ ਜਾਂਦੇ ਆ ਅਤੇ ਇੱਧਰ ਬੇੜੀ ਕਸ਼ਤੀ ਜਿਹੜੀ ਹੈ ਨਾ ਉਹ ਹੁੰਦੀ ਹੈ ਅਤੇ ਉਹਦੇ ਤੋਂ ਲੰਘ ਕੇ ਫਿਰ ਜਾਣਾ ਪੈਂਦਾ ਅਤੇ ਹੁਣ ਸਾਨੂੰ ਮਤਲਬ ਇਹ ਨਾ ਥੋੜ੍ਹਾ ਜਿਹਾ ਡਬਲ ਰਸਤਾ ਪੈਂਦਾ ਇੱਕ ਵਾਰੀ ਉੱਧਰ ਜਾ ਕੇ ਅਤੇ ਉੱਧਰ ਫਿਰ ਵਾਪਸ ਜਿਹੜਾ ਨਾ ਇੱਧਰ ਆਉਣਾ ਪੈਂਦਾ ਪਿੰਡ ਪਿੰਡ ਦੇ ਵੀ ਚਾਰ ਚੁਫੇਰੇ ਜਿਹੜਾ ਨਾ ਜੀ ਸਬਜ਼ਾ ਹਰਿਆਲੀ ਮਤਲਬ ਫਸਲਾਂ ਹੀ ਫਸਲਾਂ ਹੈ ਨਾ ਪਿੰਡ ਵੀ ਥੋੜ੍ਹਾ ਜਿਹਾ ਨਾ ਉੱਚਾ ਜਿਹਾ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੋਣਾ ਕਿ ਮੈਂ ਹੁਣ ਬਾਹਰ ਨਿਕਲਣਾ ਪੈਂਦਾ ਅਤੇ ਪਿੰਡ ਜਿਹੜਾ ਨਾ ਉੱਚਾ ਉੱਚਾ ਨਜ਼ਰ ਆਉਂਦਾ ਪਿਆ ਇਹ ਵਾਕਈ ਹੀ ਥੋੜ੍ਹਾ ਉੱਚਾ ਹੈ ਜਦੋਂ ਬੰਦਾ ਅੰਦਰ ਜਾਂਦਾ ਨਾ ਤਾਂ ਇਸ ਤਰ੍ਹਾਂ ਸੈਂਟਰ ਵਾਲੇ ਜਿਹੜੇ ਘਰ ਹਨ ਨਾ ਉਹ ਜ਼ਿਆਦਾ ਉੱਚੇ ਨਜ਼ਰ ਆਉਂਦੇ ਨੇ ਬਹੁਤ ਹੀ ਅੱਛੀ ਫਿਜ਼ਾ ਜਿਹੜੀ ਹੈ ਨਾ ਇਸ ਟਾਈਮ ਬਣ ਜਾਂਦੀ ਹੈ ਜਦੋਂ ਬੰਦਾ ਬਾਹਰ ਨਿਕਲਦਾ ਨਾ ਬਹੁਤ ਪਿਆਰਾ ਮੰਜ਼ਰ ਜਿਹੜਾ ਨਾ ਉਹ ਇਸ ਟਾਈਮ ਵਾਲਾ ਹੁੰਦਾ ਕਿਉਂਕਿ ਬਾਹਰ ਬਹੁਤ ਜ਼ਿਆਦਾ ਸਕੂਨ ਜਿਹੜਾ ਨਾ ਉਹ ਮਹਿਸੂਸ ਹੁੰਦਾ ਅਤੇ ਬਹੁਤ ਹੀ ਮਤਲਬ ਇਹ ਨਾ ਅੱਛਾ ਬੰਦਾ ਫੀਲ ਕਰਦਾ ਫਰੈਸ਼ਮੈਂਟ ਜਿਹੜੀ ਹੈ ਨਾ ਉਹ ਬੰਦੇ ਦੀ ਹੋ ਜਾਂਦੀ ਸੁਬਹਾ ਸੁਬਹਾ ਵੀ ਔਰ ਇਸ ਟਾਈਮ ਵੀ ਦੁਪਹਿਰ ਤਾਂ ਫਿਰ ਗਰਮੀ ਹੁੰਦੀ ਹੈ ਜ਼ਹਿਰੀ ਗੱਲ ਫਸਲਾਂ ਦੇ ਅੰਦਰ ਜਦੋਂ ਤੁਸੀਂ ਆਉਂਦੇ ਹੋ ਨਾ ਜ਼ਿਆਦਾ ਹੀ ਤੁਹਾਨੂੰ ਮਹਿਸੂਸ ਹੁੰਦੀ ਹੈ ਹਬਸ ਬਣ ਜਾਂਦੀ ਹੈ ਫਸਲਾਂ ਦੇ ਅੰਦਰ ਆ ਕੇ ਲੇਕਿਨ ਪਿਛਲਾ ਟਾਈਮ ਔਰ ਫਸਟ ਟਾਈਮ ਇਹ ਦੋ ਟਾਈਮ ਜਿਹੜੇ ਨਾ ਬਹੁਤ ਜ਼ਿਆਦਾ ਫਰੈਸ਼ਨੈਸ ਹੁੰਦੇ ਨੇ ਅਤੇ ਬੜਾ ਜਿਹੜਾ ਨਾ ਅੱਛਾ ਫੀਲ ਹੁੰਦਾ ਮੈਂ ਹੁਣ ਬਾਹਰ ਨਿਕਲਿਆ ਸੀ ਸਿਰਫ ਇਸੇ ਵਜ੍ਹਾ ਤੋਂ ਕਿ ਜ਼ਰਾ ਥੋੜ੍ਹਾ ਜਿਹਾ ਨਾ ਦਿਮਾਗ ਜਿਹੜਾ ਨਾ ਉਹ ਫਰੈਸ਼ ਹੋ ਜਾਂਦਾ ਤੁਹਾਡੇ ਕੋਲ ਕਰਨ ਨੂੰ ਕੁਛ ਵੀ ਨਾ ਹੋਵੇ ਤਾਂ ਤੁਸੀਂ ਬੀਅਤ ਤੁਹਾਡੀ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਬੋਰ ਹੋ ਜਾਂਦੀ ਹੈ ਕਿਉਂਕਿ ਮੈਂ ਹੁਣ ਘਰ ਵਿੱਚ ਰਹਾਂ ਨਾ ਅਤੇ ਕਾਫੀ ਕੰਮ ਸ਼ੰਮ ਜਿਹੜਾ ਨਾ ਥੋੜ੍ਹਾ ਬਹੁਤ ਮਤਲਬ ਕਰ ਹੀ ਲੈਂਦਾ ਬੰਦਾ ਐਕਟੀਵਿਟੀ ਬੰਦੇ ਦੀ ਰਹਿੰਦੀ ਹੈ ਘਰ ਦੇ ਅੰਦਰ ਨਿੱਕਾ ਵੱਡਾ ਕੰਮ ਬੰਦੇ ਕਰਦੇ ਰਹਿੰਦੇ ਨੇ ਚਾਹੇ ਕੋਈ ਵੀ ਮਤਲਬ ਰੈਗੂਲਰ ਨਾ ਹੋਵੇ ਲੇਕਿਨ ਫਿਰ ਵੀ ਘਰ 'ਚ ਕੰਮ ਜਿਹੜੇ ਨੇ ਉਹ ਕਾਫੀ ਹੁੰਦੇ ਨੇ ਇੱਥੇ ਰਾਤ ਦੇ ਆਏ ਨਾ ਤਾਂ ਸੁਬਹਾ ਦਾ ਮਤਲਬ ਕੋਈ ਕੰਮ ਸ਼ੰਮ ਕੋਈ ਨਹੀਂ ਆ ਅਤੇ ਇਸ ਵਜ੍ਹਾ ਤੋਂ ਤਬੀਅਤ ਜਿਹੜੀ ਹੈ ਨਾ ਬਹੁਤ ਜ਼ਿਆਦਾ ਬੋਰ ਹੋ ਗਈ ਸੁਬਹ ਨਾਸ਼ਤਾ ਕਰਕੇ ਸੌਂ ਗਿਆ ਸੀ ਫਿਰ ਦੁਪਹਿਰੇ ਉੱਠਿਆ ਨਾ ਇੱਧਰ ਆ ਗਿਆ ਵਾਪਸ ਕਿਉਂਕਿ ਰਾਤ ਗਿਆ ਸੀ ਇੰਨੀ ਵੱਡੀ ਮਸ਼ੀਰਾ ਦੇ ਕੋਲ ਅਤੇ ਉੱਧਰੋਂ ਵਾਪਸ ਆਇਆ ਇੱਥੇ ਦੁਪਹਿਰ ਨੂੰ ਇੱਥੇ ਆ ਕੇ ਖਾਣਾ ਖਾਧਾ ਖਾਣਾ ਖਾ ਕੇ ਫਿਰ ਉੱਥੇ ਹੀ ਲੰਮਾ ਪੈ ਗਿਆ ਅਤੇ ਫਿਰ ਤਕਰੀਬਨ ਸ਼ਾਮ ਤੋਂ ਪਹਿਲੇ ਉੱਠਿਆ ਰੋਟੀ ਆਪੇ ਦੇ ਵਿੱਚ ਲਾ ਦਿੱਤੀ ਹੈ ਅਤੇ ਮਾਏ ਕੋਲ ਖਾਓ ਕਿ ਨਾ ਰੋਟੀ ਲੰਬੀ ਪਈਆਂ ਵੇਖ ਮਾਸ਼ਾ ਸੋਹਣੀ ਰੋਟੀ ਜਿਹੜੀਆਂ ਨੇ ਪਕਦੀਆਂ ਪਈਆਂ ਹੈ ਵੇਖੋ ਤੁਸੀਂ ਇਹ ਰੋਟੀਆਂ ਲਾ ਕੇ ਅਤੇ ਫਿਰ ਜਿਹੜਾ ਹੈ ਖਵਾ ਲਵਾਂਗੇ ਇਨ ਸ਼ਾ ਅੱਲਾ ਮਹਿਮਾਨ ਸਾਏ ਆਏ ਹੋਏ ਨੇ ਅੱਬੂ ਕਹਿੰਦੇ ਅਤੇ ਹੁਣ ਰੋਟੀਆਂ ਪਕਾ ਕੇ ਅਤੇ ਫਿਰ ਬਾਅਦ ਅੱਛਾ ਲਾਓ Thank you.